ਹੁਣ ਆਪਾਂ ਕਰਨਾ ਚਾਹੁੰਦੇ ਹਾਂ ਮੈਨੂਫੈਕਚਰਿੰग, ਹੈ ਨਾ, ਟਰਨਿੰਗ ਕਰਨਾ ਚਾਹੁੰਦੇ ਹਾਂ ਬੇਸਿਕਲੀ। ਤੇ ਅਸੀਂ ਉਹਦੇ ਵਾਸਤੇ ਇੱਕ ਪਾਰਟ ਹੈਗਾ ਸਾਡੇ ਕੋਲ 9 ਨੰਬਰ, ਇਹਨੂੰ ਆਪਾਂ ਓਪਨ ਕਰਦੇ ਹਾਂ ਤੇ ਇਹਨੂੰ ਆਪਾਂ ਡਿਫਾਲਟ ਕਰ ਦਿੰਦੇ ਹਾਂ। ਡਿਫਾਲਟ ਕਰਨ ਦੇ ਨਾਲ XYZ ਜਿਹੜੇ ਹੈਗੇ ਆਪਣੀ ਇੱਕ ਪੋਜੀਸ਼ਨ ਤੇ ਆ ਜਾਂਦੇ ਨੇ। ਸੈਕਿੰਡ ਚੀਜ਼ ਜਿਹੜੀ ਚੱਲਣੀ ਚਾਹੀਦੀ ਹੈ, ਵਰਕ ਪੀਸ ਚਾਹੀਦਾ। ਆਟੋਮੈਟਿਕ ਵਰਕ ਪੀਸ ਕਰ ਦਾਂਗੇ ਤਾਂ ਬਾਈ ਡਿਫਾਲਟ ਸਕੁਅਰ ਬਣਾਉਂਦਾ ਹੈ, ਜਿੱਧਰ Z ਦੀ ਡਾਇਰੈਕਸ਼ਨ ਹੋਊਗੀ ਉੱਧਰ ਬਣਾਊਗਾ। ਆਪਾਂ ਨੂੰ ਇਹ ਨਹੀਂ ਚਾਹੀਦਾ, ਆਪਾਂ ਨੂੰ ਚਾਹੀਦਾ ਵਰਕ ਪੀਸ। ਇਹਦਾ ਕੋਈ ਨਾਮ ਦੇਤਾ, ਓਕੇ ਕਰ। ਹੁਣ ਆਪਾਂ ਸੋਲਿਡ ਬਣਾਉਣਾ ਚਾਹੁੰਦੇ ਹਾਂ, ਪ੍ਰੋਟਿਊਜ਼ਨ ਕਰਨਾ ਚਾਹੁੰਦੇ ਹਾਂ, ਐਕਸਟਰੂਡ ਕਮਾਂਡ ਨਾਲ ਕਰਾਂਗੇ, ਡਨ। ਕਿਹੜੇ ਪਲੇਨ ਤੇ ਕਰਾਂਗੇ, ਰੈਫਰੈਂਸ ਮੰਗ ਰਹੇ, ਰੈਫਰੈਂਸ ਦੇ ਦਿਓ, ਸਿੱਧਾ ਕਰਤਾ। ਕੋਈ ਵੀ ਚੀਜ਼ ਬਣਾਉਣੀ ਹੋਊਗੀ ਨਾ, ਰੈਫਰੈਂਸ ਚਾਹੀਦਾ ਹੁੰਦਾ ਇਹ XY ਕਿੱਥੇ ਹੈ, ਕੋਈ ਵੀ ਪੁਆਇੰਟ, ਕੋਈ ਐਕਸਿਸ XY ਦੋਨੋਂ ਚੀਜ਼ਾਂ, ਜੋ ਚੀਜ਼ ਚਾਹੀਦੀ ਉਹ ਆਪਾਂ ਕਰ ਸਕਦੇ ਹਾਂ। ਕਿੰਨਾ ਸਾਈਜ਼ ਚਾਹੀਦਾ ਉਹ ਦੱਸ ਦਿਓ, ਓਕੇ। ਇਹ ਮੇਰਾ ਸਟਾਕ ਬਣ ਗਿਆ, ਇਹ ਮੇਰਾ ਪਾਰਟ ਸੀਗਾ। ਤੀਜੀ ਚੀਜ਼ ਮੈਨੂੰ ਰਿਕੁਆਇਰਮੈਂਟ ਹੈ ਕੋਆਰਡੀਨੇਟ ਸਿਸਟਮ ਦੀ। ਇਹਦੇ ਵਿੱਚ Z ਜਿਹੜਾ ਹਮੇਸ਼ਾ ਬਾਹਰ ਨੂੰ ਹੋਣਾ ਚਾਹੀਦਾ। ਜਿਹੜੀ ਸਰਫੇਸ ਤੇ ਕਲਿੱਕ ਕਰਾਂਗੇ ਉਹ ਸਰਫੇਸ Z ਹੋਊਗੀ, ਤੇ ਇਹਨੂੰ X ਦੱਸ ਦਿਓ ਕਿਹੜਾ, ਤੇ ਇਹਨੂੰ Y ਦੱਸ ਦਿਓ ਕਿਹੜਾ, ਤੇ ਇਹਨਾਂ ਨੂੰ ਕਰ ਦਿਓ ਅਲਾਈਨ। ਠੀਕ ਹੈ, ਹੁਣ Z ਬਾਹਰ ਨੂੰ ਹੋਣਾ ਚਾਹੀਦਾ, ਠੀਕ ਹੈ, ਕਿਉਂਕਿ ਆਪਾਂ ਟਰਨਿੰਗ ਕਰ ਰਹੇ ਹਾਂ ਨਾ, ਤਾਂ Z ਐਕਸਿਸ ਦੇ ਵਿੱਚ ਹੁੰਦਾ। ਓਕੇ ਕੀਤਾ, ਇਹ ਸਾਡੇ ਕੋਲ ਕੋਆਰਡੀਨੇਟ ਸਿਸਟਮ ਆ ਗਿਆ। ਹੁਣ ਨੈਕਸਟ ਚੀਜ਼ ਆਪਾਂ ਕ੍ਰੀਓ ਨੂੰ ਦੱਸਣਾ ਹੈ ਕਿ ਮਸ਼ੀਨ ਕਿਹੜੀ, ਆਪਾਂ ਮਿਲਿੰਗ ਆਪਰੇਸ਼ਨ ਕਰਨਾ ਹੈ ਜਾਂ ਟਰਨਿੰਗ ਆਪਰੇਸ਼ਨ ਕਰਨਾ। ਉਹਦੇ ਵਾਸਤੇ ਇੱਥੇ ਆਪਸ਼ਨ ਹੈ ਲੇਥ ਮਸ਼ੀਨ, ਆਪਾਂ ਟਰਨਿੰਗ ਕਰਨਾ। ਠੀਕ ਹੈ, ਲੇਥ ਮਸ਼ੀਨ ਦੀ ਆਪਸ਼ਨਸ ਹੈਗੀਆਂ, ਉਹ ਸਾਰੀਆਂ ਆਪਾਂ ਦੇ ਸਕਦੇ ਹਾਂ। ਪੋਸਟ ਪ੍ਰੋਸੈਸਰ ਦਾ ਨਾਮ ਕੀ ਹੈ, ID ਨੰਬਰ ਕੀ ਹੈ, ਉਹ ਸਾਰਾ ਕੁਝ ਦੇ ਸਕਦੇ। ਇੱਥੇ ਲੇਥ ਮਸ਼ੀਨ ਆਉਣਾ ਸ਼ੁਰੂ ਹੋ ਗਈ। ਹੁਣ ਆਪਾਂ ਕੀ ਕਰਨਾ ਚਾਹੁੰਦੇ ਹਾਂ, ਇਹਦੇ ਉੱਤੇ ਇੱਕ ਆਪਰੇਸ਼ਨ ਕਰਨਾ ਚਾਹੁੰਦੇ। ਆਪਰੇਸ਼ਨ ਦਾ ਨਾਮ ਕੀ ਹੋਊਗਾ, ਉਹ ਕੋਆਰਡੀਨੇਟ ਸਿਸਟਮ ਦਿੱਤਾ ਆਪਾਂ OP010, ਓਕੇ ਕਰ ਦੇ। ਇੱਥੇ OP010 ਆ। ਫਾਇਦਾ ਕੀ ਹੋਇਆ, ਇੱਥੇ ਟਰਨਿੰਗ ਦੀ ਆਪਸ਼ਨ ਖੁੱਲ ਗਈ, ਤੇ ਆਪਸ਼ਨ ਤੋਂ ਬਾਅਦ ਹੀ ਟਰਨਿੰਗ ਦੀ ਆਪਸ਼ਨ ਖੁੱਲ ਗਈ। ਇੱਥੇ ਅਸੀਂ ਕਿਹਾ ਵੀ ਮੈਂ ਏਰੀਆ ਮਿਲਿੰਗ ਟਰਨਿੰਗ ਕਰਨਾ ਚਾਹੁੰਦਾ। ਕੋਆਰਡੀਨੇਟ ਸਿਸਟਮ ਉਹਨੇ ਆਟੋਮੈਟਿਕਲੀ ਲੈ ਲਿਆ, ਟੂਲ ਸਾਨੂੰ ਦੇਣਾ ਪੈਣਾ। ਅਪਲਾਈ ਕੀਤਾ, ਓਕੇ ਕੀਤਾ। ਹੁਣ ਸਾਡੇ ਕੋਲ ਟੂਲ ਵੀ ਆ ਗਿਆ ਤੇ ਕੋਆਰਡੀਨੇਟ ਸਿਸਟਮ ਵੀ ਆ ਗਿਆ, ਤੇ ਇੱਥੇ ਪੈਰਾਮੀਟਰ ਦੇਣੇ ਆ ਵੀ ਕੱਟ ਫੀਡ, ਫੀਡ ਕਿਸ ਫੀਡ ਦੇ ਨਾਲ ਆਪਾਂ ਕਟਿੰਗ ਕਰਨੀ। ਇਹਦੇ ਫਾਰਮੂਲੇ ਹੁੰਦੇ ਆ, ਮੈਂ ਤੁਹਾਨੂੰ ਦਊਂਗਾ। ਠੀਕ ਹੈ, ਆਰਕ ਫੀਡ, ਜਦ ਮਤਲਬ ਟੂਲ ਕੋਈ ਰੇਡੀਅਸ ਇਹ ਤਾਂ ਹੈ ਨਹੀਂ ਕੋਈ ਰੇਡੀਅਸ, ਤੇ ਕੋਈ ਫਿਲੜ ਵਗੈਰਾ ਲੱਗੀ ਹੁੰਦੀ ਉਸ ਟਾਈਮ ਕਿੰਨੀ ਫੀਡ। ਫ੍ਰੀ ਫੀਡ, ਜਦ ਹਵਾ ਦੇ ਵਿੱਚ ਟੂਲ ਚੱਲ ਰਿਹਾ ਉਸ ਟਾਈਮ ਕਿੰਨੀ ਫੀਡ। ਰੀਟਰੈਕ, ਜਿਸ ਟਾਈਮ ਟੂਲ ਕਟਿੰਗ ਕਰਕੇ ਪਿੱਛੇ ਹਟਦਾ ਉਸ ਟਾਈਮ ਕਿੰਨੀ ਫੀਡ। ਪਲੰਜ ਫੀਡ, ਜਦ ਟੂਲ ਨੇ ਟੱਚ ਕਰਨਾ ਪਹਿਲੀ ਵਾਰੀ ਮਟੀਰੀਅਲ ਦੇ ਨਾਲ ਉਦੋਂ ਕਿੰਨੀ ਫੀਡ। ਸਟੈਪ ਡੈਪਥ, ਕਿੰਨਾ ਕੱਟ ਮਾਰਨਾ। ਇਹ ਜਿਹੜੇ ਯੈਲੋ ਕਲਰ ਦੇ ਹੈ ਨਾ, ਇਹ ਦੇਣੇ ਜ਼ਰੂਰੀ ਹੈ, ਬਾਕੀ ਆਪਸ਼ਨਲ ਹੈ। ਠੀਕ ਹੈ, ਜੇ ਨਹੀਂ ਦੇਵਾਂਗੇ ਤਾਂ ਜਾਂ ਤਾਂ ਉਹ ਪਿਛਲੇ ਪ੍ਰੋਗਰਾਮ ਦੇ ਅਕੋਰਡਿੰਗ ਚੱਕ ਲੂਗਾ, ਜਾਂ ਫਿਰ ਮਸ਼ੀਨ ਦੇ ਵਿੱਚ ਜੋ ਡਿਫਾਲਟ ਸੈਟਿੰਗਸ ਹੈਗੀਆਂ ਉਹ ਚੱਕ। ਕਿੰਨੇ mm ਦਾ ਕੱਟ ਲਗਾਉਣਾ, ਅਸੀਂ ਟਾਈਮ ਬਚਾਉਣ ਨੂੰ 2 mm, ਵੈਸੇ 1 mm ਤੋਂ ਵੱਧ ਕੱਟ ਲਗਾਉਂਦੇ ਹੀ ਨਹੀਂ, ਪੁਆਇੰਟਾਂ 'ਚ ਹੀ ਲੱਗਦੇ। ਠੀਕ, ज़्यादा टाइम ना लगे इस करके आप 2 भर लें। स्टॉक अलाउंस कितना छड्डना है, फिनिशिंग वास्ते कितना छड्डना है, रफिंग वास्ते कितना छड्डना है, Z दे विच कितना छड्डना है, कई 2-2 mm कह रहे हैं। एंड ओवर ट्रेल विड, सारा टर्निंग होने तो बाद भी थोड़ा जिहा अगे जावे, कितना जाना नहीं भेज रहे। स्टार्टिंग थोड़े जिहा पहले ही फीड शुरू हो जाएगी,
ਜੇ ਆਪਾਂ 1 mm ਭਰਤਾ ਤਾਂ 1 mm ਦੂਰ ਤੋਂ ਹੀ ਫੀਡ ਸ਼ੁਰੂ ਹੋ ਜੂਗੀ, ਕਿਉਂਕਿ ਬਿਲਕੁਲ ਇਹ ਨਾ ਹੋਵੇ ਵੀ ਟੂਲ ਆ ਕੇ ਟੱਚ ਕੀਤਾ ਤੇ ਨਾਲ ਹੀ ਫੀਡ ਸ਼ੁਰੂ ਹੋ ਗਈ, ਥੋੜ੍ਹੇ ਪਹਿਲਾਂ ਹੀ ਸਟਾਰਟ ਕਰਨੀ ਪੈਂਦੀ। ਸਕੈਨ ਟਾਈਪ ਹੈ, ਡਿਫਰੈਂਟ ਟਾਈਪ ਹੈ, ਆਪਾਂ ਚਲਾ ਕੇ ਦੇਖਾਂਗੇ ਵੀ ਜ਼ਿਗਜ਼ੈਗ ਨਾਲ ਕੀ ਹੁੰਦਾ ਹੈ, ਰੈਂਪ ਨਾਲ ਕੀ ਹੁੰਦਾ ਹੈ। ਫਿਲਹਾਲ ਟਾਈਪ 3 ਕਰ ਰਹੇ ਹਾਂ। ਤੇ ਰਫਿੰਗ ਕਰਨੀ ਹੈ ਜਾਂ ਰਫਿੰਗ ਦੇ ਨਾਲ ਫਿਨਿਸ਼ਿੰਗ ਵੀ ਕਰਨੀ ਹੈ? ਮੈਂ ਕਿਹਾ ਜੀ ਰਫਿੰਗ ਹੋਣੀ। ਕੱਟ ਡਾਇਰੈਕਸ਼ਨ ਸਟੈਂਡਰਡ ਚਾਹੀਦੀ ਹੈ, ਸਪਿੰਡਲ ਸਪੀਡ ਮਸ਼ੀਨ ਦੇ ਅਕੋਰਡਿੰਗ ਦੇਖਣਾ ਪੈਣਾ, ਤੇ ਮਟੀਰੀਅਲ ਦੇ ਅਕੋਰਡਿੰਗ ਦੇਖਣਾ ਪੈਣਾ, ਵਰਕ ਪੀਸ ਦੇ ਅਕੋਰਡਿੰਗ ਦੇਖਣਾ ਪੈਣਾ। ਕਈ ਫੈਕਟਰ ਹੈ ਜਿਹਦੇ ਨਾਲ ਪਤਾ ਲੱਗੂਗਾ ਸਪਿੰਡਲ ਸਪੀਡ ਕਿੰਨੀ। ਕੂਲੈਂਟ ਔਨ ਕਰਨਾ ਕਿ ਨਹੀਂ ਕਰਨਾ? ਟੂਲ ਓਰੀਐਂਟੇਸ਼ਨ 90 ਡਿਗਰੀ ਚਾਹੀਦੀ, ਤੇ ਇਹਦੇ ਵਿੱਚ ਜਿਮੈਟਰੀ ਨਹੀਂ ਹੈ। ਉਹਨੂੰ ਕਿੱਦਾਂ ਪਤਾ ਲੱਗੂਗਾ ਮੇਰਾ ਆਹ ਪਾਰਟ ਹੈ? ਇੱਥੇ ਜਿਮੈਟਰੀ ਦੇ ਵਿੱਚ ਆਪਸ਼ਨ ਹੁੰਦੀ ਹੈ ਕ੍ਰੀਏਟ ਜਿਮੈਟਰੀ, ਟਰਨ ਪ੍ਰੋਫਾਈਲ। ਟਰਨ ਪ੍ਰੋਫਾਈਲ ਆ ਗਈ ਆ, ਦੇਖੋ ਅਸੀਂ ਪਿੱਛੋਂ ਉੱਪਰ ਕਰਤਾ ਕਿਉਂਕਿ ਮੈਂ ਪਿੱਛੇ ਨਹੀਂ ਜਾਣਾ ਚਾਹੁੰਦਾ, ਇਹ ਪਾਥ ਹੈ, ਠੀਕ ਹੈ। ਜਿੱਦਾਂ ਹੀ ਓਕੇ ਕਰਾਂਗੇ ਵਾਪਸ ਆਵਾਂਗੇ ਤਾਂ ਇਹ ਇੱਥੇ ਆ ਗਿਆ, ਟਰਨ ਪ੍ਰੋਫਾਈਲ ਬਣ ਕੇ। ਅਸੀਂ ਇੱਥੋਂ ਵੀ ਜਾ ਸਕਦੇ ਸੀ। ਇਹ ਟਰਨ ਪ੍ਰੋਫਾਈਲ ਇੱਥੋਂ ਪਹਿਲਾਂ ਕ੍ਰੀਏਟ ਕਰਨ ਦੀ ਬਜਾਏ ਆਪਾਂ ਇੱਥੇ ਆ ਕੇ ਏਰੀਆ ਕੱਟ, ਹੁਣ ਮੈਨੂੰ ਟਰਨ ਪ੍ਰੋਫਾਈਲ ਕ੍ਰੀਏਟ ਕਰਨ ਦੀ ਬਜਾਏ ਮੈਂ ਇਹਨੂੰ ਸਿਲੈਕਟ ਕਰ ਸਕਦਾ, ਠੀਕ ਹੈ। ਇਹ ਇੱਥੇ ਆ, ਹੁਣ ਕੱਟ ਬਹੁਤ ਵੱਡਾ ਹੋ ਗਿਆ, ਆਪਾਂ ਇੱਥੇ ਨਾ ਕੱਟ ਸਟੈਪ ਡੈਪਥ ਘਟਾ ਦੇ 0.25, ਕੱਟ ਬਹੁਤ ਵੱਡੇ ਹੋ ਗਏ, ਠੀਕ ਹੈ ਨਾ। ਤੇ ਜਿਹੜਾ ਆਪਾਂ ਸਟਾਕ ਛੱਡਤਾ ਉਹ ਵੀ ਬਹੁਤ ਜ਼ਿਆਦਾ ਛੱਡ, ਬਹੁਤ ਛੋਟਾ ਜਿਹਾ ਕੰਪੋਨੈਂਟ ਬਣਿਆ ਹੋਇਆ ਜਾਂ ਇੰਚਾਂ 'ਚ ਬਣਾਇਆ ਹੋਇਆ। ਠੀਕ ਹੈ, ਇਹ ਟੂਲ ਪਾਥ ਨਜ਼ਰ ਆ ਰਿਹਾ, ਇਹ ਟੂਲ ਪਾਥ ਹੈ। ਹੁਣ ਇਹ ਕ੍ਰੀਏਟ ਹੋ ਚੁੱਕਿਆ, ਹੁਣ ਆਪਾਂ ਚਲਾ ਕੇ ਦੇਖਣਾ ਤਾਂ ਇੱਥੋਂ ਆਪਾਂ ਵੈਰੀਫਾਈ ਕਰ ਸਕਦੇ। ਡਿਸਪਲੇ ਟੂਲ ਪਾਥ 3D 'ਚ ਦੇਖਣਾ ਚਾਹੁੰਦੇ, 3D ਆ ਗਿਆ ਤੇ ਇੱਥੋਂ ਪਲੇ ਕਰ ਲਓ। ਕਿਉਂਕਿ ਆਪਾਂ 0.1 ਮੀਟਰ ਛੱਡਿਆ, ਇਸ ਕਰਕੇ ਇੱਦਾਂ ਦੇ ਸਟੈਪ ਆ, ਠੀਕ ਹੈ ਨਾ। ਇੱਥੇ ਵੀ ਆਪਾਂ ਪਲੇ ਕਰਕੇ ਦੇਖ ਸਕਦੇ ਸੀ, ਸਪੀਡ ਥੋੜੀ ਜਿਹੀ ਸਲੋ ਕਰ ਸਕਦੇ। ਦੁਬਾਰਾ ਚਲਾਉਣਾ, ये बैक क्यों जाए? अच्छा ये ऑलरेडी चल चुके हैं ना, ये चला नहीं रहे, एक मिनट इतना चला नहीं, ये तो कैलकुलेशन है। प्ले पाथ इतों कर वेरीफाई, स्टॉक आ गया, तो प्ले करांगे तो पहले स्पीड स्लो कर, हाले भी तेज हूँ। जब सारा कुछ हो जाए इनू ओके कर देना। हूँ मेरा एरिया मेल इत्थे आ गया, हूँ मैनू चाहिए थी प्रोग्राम की फाइल, तो मैं की करूँगा मैन्युफैक्चरिंग से जाऊँगा तो ऑप्शन है सेव CL फाइल, ऑपरेशन OP010 फाइल MCD फाइल, ठीक है डन। तो फाइल सेव कर रहे हैं आप, क्या जी डेस्कटॉप पे सेव कर दो OP010, ओके डन। तो पोस्ट प्रोसैसर पूछ रहे, ठीक है केड़ा पोस्ट प्रोसैसर है तुहाडे कोल, जिद्दां आपां मित्सुबिशी दा ले रहे हैं, ठीक है। तो वह साइकिल टाइम कढ़ता है वो अकॉर्डिंग
प्रोग्राम बना दूंगा। जे मैं कोई होर फाइल चाहिए है तो वो वाला सिलेक्ट कर लूँ। एक्चुअली मेरे तो गलती ना वायर कट का वो बन गया जी, आप हास वाला ले लेंगे। हास हास दे विच प्रोग्राम नंबर पूछता है, कोई भी प्रोग्राम नंबर देता, क्लोज करता, साडा जिहड़ा प्रोग्राम है वो सेव हो गया। सेव कित्थे होया वो डेस्कटॉप पे, सॉरी डेस्कटॉप पे आप करते हैं शो डेस्कटॉप आइकन, एरिया में ला लिया ना, इन्होंने छोटा ही कर देने, ऑलरेडी स्मॉल है, माई कंप्यूटर से दिखाना होगा। डेस्कटॉप डिटेल इन कर दो, डेट मॉडिफाई, डेट मॉडिफाई दे विच सब तो पहला आ टैब फाइल आ, इस टैब फाइल के अंदर प्रोग्राम साडा लिखना है, कोई टूल ने कितने कितने जाए, ठीक है ना। इस फाइल वास्ते आप सारा काम कर रहे हैं, क्लियर है गल। इस फाइल के वास्ते आप सारा काम कर रहे हैं, इनू सेव कर लो फाइल। फिर ये टर्निंग का प्रोसेस है, सिमिलरली मिलिंग का ਉਹਦੇ ਵਿੱਚ ਵੀ ਅਲੱਗ-ਅਲੱਗ ਆਪਰੇਸ਼ਨ ਹੈ। ਇਹ ਆਪਾਂ ਟਰਨਿੰਗ ਦੇ ਵਿੱਚ ਕੀਤਾ ਏਰੀਆ ਮਿਲ, ਹੋਰ ਵੀ ਹੈ ਗਰੂਵਿੰਗ ਵੀ ਹੈ, ਥ੍ਰੈਡਿੰਗ ਵੀ ਹੈ, ਟੈਪਿੰਗ ਵੀ ਹੈ, ਫੇਸਿੰਗ ਵੀ ਹੈ, ਅਲੱਗ-ਅਲੱਗ ਆਪਰੇਸ਼ਨ ਹੈਗੇ, ਆਪਾਂ ਸਾਰੇ ਕਰ ਸਕਦੇ, ਠੀਕ ਹੈ। ਮੇਨ ਪ੍ਰੋਸੈਸ ਇਹੀ ਹੈ, ਜੇ ਇਹ ਸਮਝ ਆ ਗਿਆ ਬਾਕੀ ਵੀ ਉਹ ਬਿਲਕੁਲ ਥੋੜਾ ਬਹੁਤਾ ਹੀ ਫਰਕ ਹੈ, ਬਾਕੀ ਸਾਰਾ ਕੁਝ ਸੇਮ ਹੈ। ਇਹਨਾਂ ਦੇ ਵਿੱਚ ਫਰਕ ਕੀ ਹੋਊਗਾ, ਜਿਹੜਾ ਆਪਾਂ ਪੈਰਾਮੀਟਰ ਭਰੇ ਸੀਗੇ ਉਹ ਪੈਰਾਮੀਟਰਾਂ ਦਾ ਹੀ ਫਰਕ ਹੋਊਗਾ, ठीक है।